ਦੀ ਸਾਧ ਸੰਗਤ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਬਜ਼ੁਰਗ, ਜਿੰਨੇ ਵੀ ਸਾਧੂ ਜਨ ਸੰਤ ਮਹਾਂਪੁਰਸ਼, ਸਾਰਿਆਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਆ ਕਿ ਆਪਾਂ ਗੱਜ ਕੇ ਫਤਿਹ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਮਾਂ ਬਹੁਤ ਭਾਗਾਂ ਵਾਲਾ ਹੈ, ਕਰਮਾਂ ਵਾਲਾ ਹੈ, ਕਿਉਂਕਿ ਮਹਾਂਪੁਰਖਾਂ ਨੇ ਆਪਾਂ ਨੂੰ ਕਿੰਨਾ ਸੋਹਣਾ ਕੀਰਤਨ, ਕਿੰਨਾ ਵੈਰਾਗਮਾਈ ਆਨੰਦ ਲਿਆਂਦਾ, ਬਹੁਤ ਸੋਹਣਾ ਕੀਰਤਨ ਕਰਕੇ ਰੱਬ ਦੀਆਂ ਗੱਲਾਂ ਸੁਣਾਈਆਂ। ਸਤਿਸੰਗ ਬਹੁਤ ਵੱਡਾ ਵਧੀਆ ਹੁੰਦਾ, ਇਸ ਕਰਕੇ ਆਪਾਂ ਨੂੰ ਮਹਾਂਪੁਰਖਾਂ ਨੇ, ਉੱਚੋ ਵਾਲੇ ਮਹਾਂਪੁਰਖਾਂ ਨੇ ਬੜੀ ਮਹਾਨ ਕਿਰਪਾ ਦਿੱਤੀ ਆਪਣੇ ਬਰਗਾੜੀ ਦੇ ਉੱਤੇ। ਬਹੁਤ ਵਧੀਆ ਸਤਿਸੰਗ ਹੋਇਆ ਅਤੇ ਹੋਇਆ ਹੁੰਦਾ ਵੀ ਰਹੂਗਾ, ਕਿਉਂ ਇਹ ਜਿਹੜਾ ਸਥਾਨ ਬਹੁਤ ਕਰਮਾਂ ਵਾਲਾ ਹੈ, ਭਾਗਾਂ ਵਾਲਾ। ਇੱਥੇ ਮਹਾਂਪੁਰਖਾਂ ਦੇ ਚਰਨ ਪਏ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਕਰ ਆਉਂਦਾ। ਇੱਥੇ ਵੀ ਘੋੜੇ ਨੇ ਪੌੜ ਮਾਰ ਕੇ ਦਹਵੇ ਪਾਣੀ ਕੱਢਿਆ ਸੀ, ਕਿਉਂ ਜਿਹੜੀ ਸ਼ਕਤੀ ਆ ਨਾ, ਇਹ ਅਥਾਹ ਹੁੰਦੀ ਆ ਪਾਣੀ ਦਾ, ਕਿੱਡੀ ਕੁ ਵੱਡੀ ਗੱਲ ਆ ਮਹਾਂਪੁਰਸ਼ਾਂ ਦੀ ਖਾਤਰ। ਇਹਨਾਂ ਦੇ ਵਿੱਚ ਬਹੁਤ ਪਾਵਰਾਂ ਹੁੰਦੀਆਂ, ਜਿੱਥੇ ਜਿੱਥੇ ਵੀ ਤੁਸੀਂ ਅਸਥਾਨਾਂ 'ਤੇ ਜਾਂਦੇ ਹੋ, ਬਾਹਰ ਜਿੱਥੇ ਵੀ ਆਪਾਂ ਤੀਰਥ ਸਥਾਨਾਂ 'ਤੇ ਜਾਂਦੇ ਹਾਂ, ਇਹ ਮਹਾਂਪੁਰਸ਼ਾਂ ਦੀਆਂ ਕਰਨੀਆਂ ਹੁੰਦੀਆਂ। ਆਉਣ ਵਾਲੇ ਸੰਗਤ ਨੂੰ ਵੀ ਇੱਕ ਧਾਮ ਬਣਾ ਦਿੰਦੇ ਆ, ਕਿਉਂ ਮਹਾਂਪੁਰਸ਼ਾਂ ਦੇ ਵਿੱਚ ਬਹੁਤ ਵੱਡੀ ਪਾਵਰ ਹੁੰਦੀ ਆ। ਇਹਨਾਂ ਨੇ ਜਿੰਨੀਆਂ ਵੀ ਵਡਿਆਈਆਂ ਕਰੀ ਜਾਵਾਂਗੇ, ਕਥਾ ਕਰੀ ਜਾਵਾਂਗੇ, ਉੱਨੀ ਥੋੜ੍ਹੀ ਆ। ਇੱਕ ਮੇਰੇ ਗੱਲ ਯਾਦ ਆ ਗਈ, ਜਿਹੜੀ ਮਹਾਂਪੁਰਖ ਬਾਬਾ ਮਹਾਂਹਰਨਾਮ ਸਿੰਘ ਜੀ ਉੱਚੋ ਵਾਲੇ, ਉਹਨਾਂ ਦੀ ਇੱਕ ਕਥਾ ਆਉਂਦੀ ਆ ਬਹੁਤ ਵਧੀਆ, ਕਿਉਂਕਿ ਇਹ ਡੂਮੀ ਪੁੱਤਰ ਦੀ ਗੱਲ ਆ। ਤਾਂ ਕੋਈ ਮਾਤਾ ਉੱਥੇ ਸੇਵਾ ਕਰਿਆ ਕਰੇ ਮਹਾਂਪੁਰਸ਼ਾਂ ਦੇ ਦਰ ਦੇ ਉੱਤੇ, ਉਹ ਇੰਨੀ ਸੇਵਾ ਕਰਿਆ ਕਰੇ ਮਹਾਂਪੁਰਸ਼ਾਂ ਦੀ, ਖੇਮ ਕੌਰ ਮਾਂ ਦਾ ਨਾਂ ਸੀਗਾ, ਤਾਂ ਮਹਾਂਪੁਰਸ਼ ਉਹਨਾਂ ਦੇ ਬਹੁਤ ਖੁਸ਼ ਹੋਏ। ਇੱਕ ਦਫ਼ਾ ਕੋਈ ਐਸਾ ਕਾਰਨ ਹੋਇਆ, ਉਹਨਾਂ ਦੀ ਜਿਹੜੀ ਨੂੰਹ ਸੀ ਉਹਦੇ ਕਦੇ ਕੁਦਰਤੀ ਨਾਨਕ ਭਗਤਾਂ ਸਵਾ ਵਿਗਾਸ, ਸੁਣਿਆ ਦੁੱਖ ਪਾਪ ਦਾ ਨਾਸ, ਸੁਣਿਆ ਈਸ਼ਰ ਬ੍ਰਹਮਾ ਇੰਦ, ਸੁਣਿਆ ਮੁਖ ਸੁਰਾ ਹਨੁਮਾਨ, ਸੁਣਿਆ ਜੋਗ ਜੋਗ ਤਨ ਭੇਦ, ਸੁਣਿਆ ਸਾਧ ਸਿਮਰਤ ਵੇਦ, ਨਾਨਕ ਭਗਤਾਂ ਸਵਾ ਵਿਗਾਸ, ਸੁਣਿਆ ਦੁੱਖ ਪਾਪ ਦਾ ਨਾਸ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਸਰ ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੇ ਸਹਿਜ ਗਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਵ ਪੀਰ ਪਾਤਸ਼ਾਹ, ਸੁਣਿਆ ਅੰਦੇ ਪਾਵੇ ਰਾਹੋ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਮੰਨੇ ਕੀ ਗਤ ਕਰੀ ਨ ਜਾਏ, ਜੇ ਕੋ ਕਹੇ ਪਿਛੇ ਪਛਤਾਏ, ਕਾਗਜ ਕਲਮ ਨ ਲਿਖਣ ਹਾਰ, ਮੰਨੇ ਕਾ ਵੇ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ, ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਪਵਨ ਕੀ ਸੁਧ, ਮੰਨੇ ਮੂਹ ਚੋਟ ਨਾ ਖਾਈ, ਮੰਨੇ ਜਮ ਕੇ ਸਾਥ ਨ ਜਾਈ, ਐਸਾ ਨਾਮ ਨਿਰੰਜਨ ਹੋਏ, ਜੇ
को मन जाने मन कोए, मन ने मार्ग ढाक न पाए, मन ने पासियों पर गट जाए, मन ने मार्ग न चले पंथ, मन ने कर्म की धन बंध, ऐसा नाम निरंजन होए, जिसको मन जाने मन कोए, मन ने पावे मोख द्वार, मन ने परवारे साधार, मन ने तरे तारे गोर सेख, मन ने नानक पवे न पेख, ऐसा नाम निरंजन होए, जिसको मन जाने मन कोए, पंच परवान पंच प्रधान, पंचे पावे दर्गे मान, पंचे सोए दर राजान, पंचा का गुरु एक ज्ञान, जेको करे करे विचार, करते के करने नहीं सुमार, सौर सम दया का पूत, संतोख थाप रखिया जिन सूत, जेको बुझे हुए सच्चार, तबले ऊपर के तापार, तरती होर परे होर होर, दिसे पार तले कमजोर, जी जा गंगा के नाव, सब ना लिखिया उड़ी कलाम, ए लेखा लिख जाने कोए, लेखा लिखिया के ता होए, केता तान सवालो रूप, के पीतात जाने कौन खोत, किता पसाओ एको गवाओ, किसे होए लख दरियाओ, कुदरत कौन कहां विचार, वारन जावा एक वार, जोत दुपारे साई परिकार, तुम सदा सलामत निरंकार, संख जाप संख पाओ, संख पूजा संख सवताओ, संख रंत मुख वेद पाठ, संख जो मान रहे उदास, संख शब्द गुण ज्ञान विचार, संख सती संख दातार, संख दूर मुख पखवार, संख मौन लगाए तार, पुरत कौन कहा विचार, वारन जावा एक वार, जो सुध पावे साई परिकार, तू सदा सलाम निरंकार, संख मूर्ख अंधकोर, संख चोर राम कोर, संख अमर कर जाए जोर, संख कलर हत्या कमाई, संख पापी पाप कर जाए, संख उड़ियार कूड़े फिराए, संख मलेख मल पाप कमाई, संख निंदक कर करे पार, नानक नीच कहे विचार, वारन जामा एक वार, जो सुख पावे साई परिकार, तू सदा सलामत निरंकार, असंख नाव संख साव, गम गम संख लोय, संख सरकार होए, अखरी नाम अखरी सदा, अखरी ज्ञान गीत गुण गा, अखरी लिखण बोलन बाण, अखरा सिर संजो भगवान, जिन लिखे ते सरनाए, जे फरमाए ते उतरनाए, जे ता कीता ते ता नाओ, वेण नामे नाही को थाओ, कुदरत कौन कहां विचार, वारण जावा एक वार, जो तुझ पावे साई परिकार, तू सदा सलाम निरंकार, परिये हाथ पैर तन दे, पानी तो ते उतर रखे, भूत प्रीति कपड़ होए, जे साबुन लइयो तोए, परिये मत पापा कै संग, ओ तो पहनावे कै रंग, ओनी पापी आखर नाही, कर कर करना लिख ले जाऊं, आपे भी आपे ही खाओ, नानक हुक्मी आओ जाओ, तीर्थ साप दया दत्त दान, जे को पावे तिल का मान, सुनिया मनिया मन कीता पाओ, अंतरगती समरनाओ, सब गुण तेरे में नाही कोए, वेण गुण कीते भक्त न होए, सत साध बाणी भरमाओ, सत सुहाण सदा मन चाओ, कवन सोए ला वखत कवन, कवन सित कवन वार,
ਕਵਣ ਸੇ ਰੋਤੀ ਨਾ ਹੋ ਕਵਣ ਜਿਤ ਹੋ ਆਇਆ ਕਾਣ ਫੇਰ ਨਾ ਪਾਈਆ ਪੰਡ ਸੀ ਜੇ ਹੋਵੇ ਲੇਖ ਪੁਰਾਣ ਭਗਤ ਨਾ ਪਾਇਓ ਕਾਤੀਆਂ ਜੇ ਲਿਖ ਲੇਖ ਪੁਰਾਣ ਸਿਤ ਵਾਰ ਨਾ ਜੋਗੀ ਜਾਣੇ ਰੁੱਤ ਮਾਓ ਨਾ ਕੋਈ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਸਿਵ ਕਰ ਆਖਾ ਸਿਵ ਸਲਾਹੀ ਕਿਉਂ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂਰ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਂ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋਹੈ ਪਾਤਾਲਾ ਪਾਤਾਲ ਪਾਲ ਸਕੇ ਵੇਦ ਕਹਿਣ ਕਵਾਸ ਸਹਿਸਾਰਾ ਕਹਿਣ ਕਦੇ ਪਾਸ ਕਦਾਸ ਲੇਖਾ ਹੋਏ ਤਾਂ ਲਿਖੀਐ ਲੇਖੇ ਹੋਏ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਲਾਹੀ ਸਲਾਹੇ ਵੇਤੀ ਸੁਰਤ ਨਾ ਪਾਈਐ ਨਦੀਆਂ ਤੇ ਵਾ ਸਮੁੰਦਰ ਨਾ ਜਾਣੀਐ ਸੁਲਤਾਨ ਗਿਰਹਾ ਸੇਤੀ ਮਨ ਕਿਹੜੀ ਤੁਲਨਾ ਹੋਵਣੀ ਜਿਸ ਮਨ ਨਾ ਵਿਸਰ ਅੰਤ ਨਾ ਸਿਫਤੀ ਕਹਿਣਾ ਅੰਤ ਅੰਤ ਨਾ ਕਰਨੇ ਦੇਣਾ ਅੰਤ ਅੰਤ ਨਾ ਵੇਖਣ ਸੁਣਨ ਅੰਤ ਅੰਤ ਨਾ ਜਾਪੇ ਕਾ ਮਨ ਮੰਤ ਅੰਤ ਨਾ ਜਾਪੇ ਕੀਤਾ ਕਾਰ ਅੰਤ ਨਾ ਜਾਪੇ ਪਾਰਾਵਾਰ ਅੰਤ ਕਾਰਨ ਕੇਤੇ ਬਿਲਾਹੇ ਤਾਂ ਕੇ ਅੰਤ ਨਾ ਪਾਏ ਜਾਹੇ ਇਹੋ ਅੰਤ ਨਾ ਜਾਣੇ ਕੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ ਇਹ ਵੱਡੇ ਉੱਚਾ ਹੋਵੇ ਕੋਏ ਤੇ ਸੁੱਚੇ ਕੋ ਜਾਣੇ ਸੋਏ ਜੇ ਵੱਡੇ ਆਪ ਜਾਣੇ ਆਪ ਆਪ ਨਾਨਕ ਨੂਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਕਮਾਏ ਕਿਤੇ ਮੰਗੇ ਜੋ ਦਾਕਾਰ ਕਿਤਿਆ ਜੰਤ ਨਹੀਂ ਵਿਚਾਰ ਕਿਤੇ ਖਾਪ ਟੁੱਟੇ ਵੇਕਾਰ ਕਿਤੇ ਲੈ ਮੁਕਰ ਪਾਈ ਕਿਤੇ ਮੂਰ ਖਾਈ ਖਾਈ ਕਿਤਿਆ ਦੁੱਖ ਭੋਗ ਸਲਮਾਰ ਕਿਤੀ ਦਾ ਤੇਰੀ ਦਸਾਰ ਬੰਦ ਗਲਾਸੀ ਪਾਣ ਹੋਏ ਹੋ ਰਾਗ ਨਾ ਸਕੈ ਕੋਏ ਜੇ ਕੋ ਖਾਏ ਕੇ ਆਖਣ ਪਾਈ ਉਹ ਜਾਣੇ ਜੇ ਤਿਆ ਮੋਹ ਖਾਏ ਆਪੇ ਜਾਣੇ ਆਪੇ ਜੀ ਆਖੇ ਸਿਵੇ ਕਈ ਕੇ ਜਿਸਨੂੰ ਬਖਸ਼ੇ ਸਿਵ ਨਾਨਕ ਪਾਸ਼ਾਈ ਪਾਸ਼ਾਓ ਮੁੱਲ ਗੁਣ ਮੁੱਲ ਪਾਰ ਮੁੱਲ ਪਾਰੀ ਮੁੱਲ ਪੰਡਾਰ ਮੁੱਲ ਆਵੇ ਮੁੱਲ ਮੁੱਲ ਪਾਏ ਮੁੱਲਾ ਸਮਾਏ ਮੁੱਲ ਕਰਮ ਮੁੱਲ ਦੀਵਾਨ ਮੁੱਲ ਕਲ ਮੁੱਲ ਪਰਵਾਨ ਮੁੱਲ ਬਖਸ਼ੀ ਮੁੱਲ ਨਿਸ਼ਾਨ ਮੁੱਲ ਕਰਮ ਮੁੱਲ ਪਰਮਾਣ ਮੁੱਲ ਮੁੱਲ ਆਖਿਆ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਖਿਆਣ ਆਖੇ ਬ੍ਰਹਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੇਤੇ ਕੀਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੁਰਨਾਮ ਮੁੰਜਣ ਸੇਵ ਕੇਤੇ ਆਖੇ ਆਖਣ ਪਾਏ ਕੇਤੇ ਕਹਿ ਕੇ ਉੱਠ ਜਾਏ ਕੇਤੇ ਕੀਤੇ ਹੋਰ ਕਰੇ ਆਖ ਨ ਸਕੈ ਕਈ ਕੇ ਜੇ ਵੜ ਪਾਵੈ ਜੇ ਵੜ ਹੋਏ ਨਾਮ ਜਾਣੇ ਸੱਚਾ ਹੋਏ ਜੇ ਕੋ ਆਖੇ ਬੋਲ ਬਗਾੜ ਨਾ ਲਿਖੀਏ ਸੁਰ ਕੋ ਆਰਾਮ ਗਵਾਰ ਸੁਧਰ ਕੇ ਹਾਂ ਤੋ ਕਰ ਕੇ ਹਾਂ ਜਿਤ ਬੈ ਸਰਬ ਸਮਾਲੇ ਵਾਜੇ ਨਾਰਨੀ ਕਰ ਸੰਖਾ ਕੇਤੇ ਵਾਹਨ ਹਾਰੇ ਕੇਤੇ ਰਾਗ ਬੜੀ ਸੋ ਕਈਆਂ ਕੇਤੇ ਗਾਵਨ ਹਾਰੇ ਗਾਵੇ ਤੂੰ ਨਾ ਪਾਉਣ ਪਾਣੀ ਵੈ ਸੰਗਰ ਕਾਲੇ ਰਾਜਾ ਤਰੁਣ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣ ਲਿਖ ਲਿਖ ਤਰੁਣ ਵਿਚਾਰੇ
गावे ईश्वर ब्रह्मा देवी सोहन सदा सवारे।